Hello everyone, here is your Reet Kaur and welcome back to your favorite YouTube channel Earn Money Job. So friends, ਹੁਣ ਨਵੀਆਂ ਵੈਕੈਂਸੀਜ਼ ਆਈਆਂ, ਹਰ ਇੱਕ ਵੈਕੈਂਸੀ ਦੇ ਨਾਲ ਅਸੀਂ ਤੁਹਾਨੂੰ ਅਪਡੇਟਡ ਰੱਖਦੇ ਹਾਂ। ਸੋ ਹੁਣ ਸਟੀਨੋਗ੍ਰਾਫਰ ਦੀਆਂ ਵੈਕੈਂਸੀਜ਼ ਆਈਆਂ ਨੇ ਹਾਈ ਕੋਰਟ ਆਫ ਪੰਜਾਬ ਐਂਡ ਹਰਿਆਣਾ ਐਟ ਚੰਡੀਗੜ੍ਹ ਦੇ ਵੱਲੋਂ, ਜਿਹਦੇ ਵਿੱਚ ਕੈਂਡੀਡੇਟਸ ਅਪਲਾਈ ਕਰ ਸਕਦੇ ਆ 18/8 ਤੋਂ। ਲਾਸਟ ਡੇਟ ਹੋਣ ਵਾਲੀ ਆ ਫਾਰਮ ਅਪ ਜਿਹੜੀ ਸਬਮਿਟ ਕਰਨ ਦੀ, ਜਿਹੜੀ ਲਾਸਟ ਡੇਟ ਹੈ ਉਹ 7/9 ਜਿਹੜੀ ਆ ਉਹਦੀ ਲਾਸਟ ਡੇਟ ਹੈ, ਅਤੇ ਇਨੀਸ਼ੀਅਲ ਡੇਟ ਜਿਹੜੀ ਆ ਉਹ 18/8 ਹੈ। ਸੋ ਫਰੈਂਡਸ, ਇਹ ਵੈਕੈਂਸੀਜ਼ ਜਿਹੜੀਆਂ ਨੇ ਸਟੀਨੋਗ੍ਰਾਫਰ ਗ੍ਰੇਡ 3 ਦੀਆਂ ਨੇ ਇਨ ਦੀ ਸਬੋਰਡੀਨੇਟ ਕੋਰਟਸ ਆਫ ਪੰਜਾਬ। ਸੋ ਫਰੈਂਡਸ, ਇਹ ਨੇ ਇਹਨਾਂ ਦੀ ਸਟੀਨੋਗ੍ਰਾਫਰ ਗ੍ਰੇਡ 3 ਦੀਆਂ ਟੋਟਲ ਨੰਬਰ ਆਫ ਵੈਕੈਂਸੀਜ਼ ਜਿਹੜੀਆਂ ਨੇ ਉਹ 225 ਨੇ, ਜਿਹਦੇ ਵਿੱਚ ਜਰਨਲ ਨੂੰ 98 ਨੇ ਔਰ ਬਾਕੀ ਜਿਹੜੀਆਂ ਨੇ ਸਾਰੀਆਂ ਜਿਹੜੀਆਂ ਨੇ ਇਹ ਕੈਟੇਗਰੀ ਵਾਈਜ਼ ਡਿਸਟਰੀਬਿਊਟਡ ਨੇ। ਸੋ ਟੋਟਲ ਵੈਕੈਂਸੀਜ਼ ਜਿਹੜੀਆਂ ਹੋਣ ਵਾਲੀਆਂ ਨੇ ਉਹ 225 ਨੇ। ਸੋ ਵੈਕੈਂਸੀਜ਼ ਜਿਹੜੀਆਂ ਨੇ ਉਹ ਤੁਸੀਂ ਅਪ ਟੂ 31 ਤੱਕ ਜਿਹੜੀਆਂ ਵੇਖਣ ਦੀਆਂ ਹੋਣੀਆਂ, ਟੋਟਲ ਨੰਬਰ ਆਫ ਵੈਕੈਂਸੀਜ਼ ਕਿੰਨੀਆਂ ਹੋਣੀਆਂ ਨੇ। ਸੋ ਫਰੈਂਡਸ, ਨੈਕਸਟ ਜਿਹੜਾ ਹੈਗਾ ਵਾ ਇਹ ਸੀਗਾ ਵੈਕੈਂਸੀਜ਼। ਇਹਦੇ ਵਾਸਤੇ ਤੁਸੀਂ ਜਿਹੜਾ ਸਟੱਡੀ ਮਟੀਰੀਅਲ ਸਾਰਾ ਕੁਛ ਮੈਂ ਤੁਹਾਡੇ ਨਾਲ ਹੁਣੇ ਸ਼ੇਅਰ ਕਰਦੀ ਹਾਂ। ਸੋ 18 to 37 ਏਜ ਤੱਕ ਜਿਹੜੇ ਕੈਂਡੀਡੇਟਸ ਨੇ ਉਹ ਅਪਲਾਈ ਕਰ ਸਕਦੇ ਨੇ। ਜਰਨਲ ਕੈਟੇਗਰੀ ਲਈ ਜਿਹੜੀ ਏਜ ਲਿਮਿਟ ਹੈ ਉਹ 18 to 37 ਹੋਣ ਵਾਲੀ ਹੈ, ਔਰ ਬਾਕੀ ਰਿਜ਼ਰਵ ਕੈਟੇਗਰੀ ਵਾਸਤੇ ਏਜ ਲਿਮਿਟ ਜਿਹੜੀ ਆ ਮੈਕਸਿਮਮ ਲਿਮਿਟ ਜਿਹੜਾ ਉਹ ਜ਼ਿਆਦਾ ਹੋਣ ਵਾਲੀ ਹੈ। ਬਾਕੀ 18 to 37 ਈਅਰਸ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ। ਸੋ ਕਿਹੜੇ ਕੈਂਡੀਡੇਟ ਜਿਹੜੇ ਨੇ ਉਹ ਇਸ ਵਾਸਤੇ ਅਪਲਾਈ ਕਰ ਸਕਦੇ, ਜਿਨ੍ਹਾਂ ਨੇ ਕੋਲ ਬੈਚਲਰ ਆਫ ਆਰਟਸ ਜਾਂ ਬੈਚਲਰ ਆਫ ਸਾਇੰਸ ਜਾਂ ਇਹਦੇ ਇਕੁਇਵਲੈਂਟ ਕੋਈ ਵੀ ਗ੍ਰੈਜੂਏਸ਼ਨ ਹੈਗੀ ਹੈ, ਨਾਲ ਉਹਨਾਂ ਦੀ ਪ੍ਰੋਫੀਸ਼ੀਐਂਸੀ ਹੈਗੀ ਹੈ ਕੰਪਿਊਟਰਸ ਦੇ ਵਿੱਚ, ਲਾਈਕ ਵਰਡ ਪ੍ਰੋਸੈਸਿੰਗ ਐਂਡ ਸਪਰੈਡਸ਼ੀਟ, ਉਹ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ। 10th ਦੇ ਵਿੱਚ ਉਹਨਾਂ ਨੇ ਪੰਜਾਬੀ ਜਿਹੜੀ ਆ ਕੰਪਲਸਰੀ ਸਬਜੈਕਟ ਪਾਸ ਕੀਤਾ ਹੋਵੇ। ਨਾਲ ਦੀ ਨਾਲ ਹੀ ਇਹਦਾ ਡਿਸਪਲੇ ਮੋਡ ਆਫ ਸਿਲੈਕਸ਼ਨ ਜਿਹੜਾ ਵਾ, ਇਹਦੇ ਵਿੱਚ ਫਰੈਂਡਸ ਤੁਹਾਨੂੰ ਇੱਕ ਇੰਗਲਿਸ਼ ਸ਼ਾਰਟ ਹੈਂਡ ਟੈਸਟ ਜਿਹੜਾ ਵਾ ਉਹ ਕੁਆਲੀਫਾਈ ਕਰਨਾ ਪੈਣਾ ਉਹਦੀ ਟਰਾਂਸਕ੍ਰਿਪਟ ਦੇ ਨਾਲ। ਨਾਲ ਦੇ ਨਾਲ ਹੀ ਤੁਹਾਡੀ ਜਿਹੜੀ ਆ ਟਾਈਪਿੰਗ ਸਪੀਡ ਜਿਹੜੀ ਆ ਉਹ 100 ਵਰਡਸ ਪਰ ਮਿੰਟ ਹੋਣੀ ਚਾਹੀਦੀ ਆ ਇੰਗਲਿਸ਼ ਦੇ ਵਿੱਚ, ਅਤੇ ਪੰਜਾਬੀ ਦੇ ਵਿੱਚ 20 ਵਰਡਸ ਪਰ ਮਿੰਟ ਦੀ ਸਪੀਡ ਦੇ ਵਿੱਚ ਤੁਹਾਨੂੰ ਇੱਕ ਜਿਹੜਾ ਟਾਈਪਿੰਗ ਟੈਸਟ ਆ ਉਹ ਕਲੀਅਰ ਕਰਨਾ ਪੈਣਾ, ਜਿਨ੍ਹਾਂ ਦੀ ਪ੍ਰੈਕਟਿਸ ਦੇ ਵਾਸਤੇ ਲਿੰਕ ਮੈਂ ਤੁਹਾਨੂੰ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਦੇ ਰਹੀ ਹਾਂ, ਦੈਟ ਇਜ਼ www.akhartk.com। ਇਹ ਜਿਸ ਤਰੀਕੇ ਨਾਲ ਤੁਹਾਡਾ ਫਾਈਨਲ 'ਚ ਐਗਜ਼ਾਮ ਹੋਣਾ, ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਤੁਹਾਡੀ ਇੱਥੇ ਪ੍ਰੈਪਰੇਸ਼ਨ ਹੋਏਗੀ। ਨਾਲ ਦੇ ਨਾਲ ਹੀ ਤੁਹਾਨੂੰ ਟਾਈਮ ਸ਼ੋਅ ਕਰ ਰਿਹਾ ਹੋਏਗਾ, ਨਾਲ ਦੀ ਨਾਲ ਹੀ ਕਿੰਨੀਆਂ ਤੁਹਾਡੀਆਂ ਗਲਤੀਆਂ ਕਰ ਰਹੇ, ਕਿੰਨੇ ਤੁਸੀਂ ਮਿਸਟੇਕਸ ਕਰ ਰਹੇ ਹੋ, ਕਿੰਨਾ ਤੁਸੀਂ ਟਾਈਮ ਜਿਹੜਾ ਅਹੈਡ ਜਾ ਰਹੇ ਹੋ, ਉਹ ਸਾਰਾ ਕੁਝ ਤੁਹਾਨੂੰ ਉਹਦੇ ਵਿੱਚ ਜਿਹੜਾ ਵਾ ਉਹ ਸ਼ੋ ਹੋ ਜਾਏਗਾ। ਸੋ ਉਹਦੀ ਪ੍ਰੈਪਰੇਸ਼ਨ ਵਾਸਤੇ ਲਿੰਕ ਦੇ ਰਹੀ ਹਾਂ, ਉਹਦੇ ਉੱਪਰ ਜਾ ਕੇ ਰੋਜ਼ ਦੀ ਰੋਜ਼ ਪ੍ਰੈਪਰੇਸ਼ਨ ਤੁਸੀਂ ਜਿਹੜੇ ਆਪਣੀ ਜਿਹੜੀ ਆ ਉਹ ਕਰ ਸਕਦੇ ਹੋ, ਅਤੇ ਨਾਲ ਦੇ ਨਾਲ ਹੀ ਤੁਹਾਨੂੰ ਪਤਾ ਲੱਗ ਜਾਏਗਾ। ਸੋ ਉਹ ਤੁਹਾਨੂੰ ਟਾਈਪਿੰਗ ਟੈਸਟ ਜਿਹੜਾ ਉਹ ਜ਼ਰੂਰੀ ਹੈ। ਸੋ ਫਰੈਂਡਸ, ਨੈਕਸਟ ਆ ਜਾਂਦੀ ਆ ਫੀਸ ਦਾ ਸਟਰਕਚਰ। ਜਨਰਲ ਕੈਟੇਗਰੀ ਵਾਸਤੇ 750 ਹੈ, ਜਨਰਲ ਕੈਟੇਗਰੀ SC BC ਵਾਲਿਆਂ ਵਾਸਤੇ 200 ਰੁਪੀਜ਼, ਜਿਹੜੇ PHC ਪੰਜਾਬ ਦੇ ਨੇ ਉਹਨਾਂ ਵਾਸਤੇ 375 ਰੁਪੀਜ਼ ਜਿਹੜੀ ਹੈ ਇਹ ਇਹਦੀ ਫੀਸ ਹੈ। ਸੋ ਜਿਹੜਾ ਐਗਜ਼ਾਮ ਆ ਉਹ ਲਾਈਕਲੀ ਜਿਹੜਾ ਵਾ ਨਵੰਬਰ ਜਾਂ ਦਸੰਬਰ, ਜਿਹੜੀ ਆ ਟੈਂਟੇਟਿਵ ਡੇਟਸ ਜਿਹੜੀਆਂ ਨਵੰਬਰ ਦਸੰਬਰ ਦੀਆਂ ਨੇ। ਫਾਈਨਲ ਡੇਟ ਜਦੋਂ ਵੀ ਆਉਂਦੀ ਹੈ, ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ, ਲਾਗੇ ਬੈਲ ਦਾ ਆਈਕਨ ਪ੍ਰੈਸ ਕੀਤਾ ਹੈ ਤਾਂ ਤੁਹਾਨੂੰ ਇਹਦਾ ਨੋਟੀਫਿਕੇਸ਼ਨ ਮਿਲ ਜਾਏਗੀ। ਸੋ ਉਹਨੂੰ ਸਬਸਕ੍ਰਾਈਬ ਕਰ ਸਕਦੇ ਹੋ, ਸੋ ਦੈਟ ਯੂ ਕੈਨ ਮਿਸ ਐਨੀ ਆਫ ਦਾ ਨੋਟੀਫਿਕੇਸ਼ਨ ਰਿਗਾਰਡਿੰਗ ਦਿਸ ਪੋਸਟ ਐਂਡ ਐਨੀ ਅਦਰ ਪੋਸਟ ਜਿਹੜੀ ਵੀ ਪੰਜਾਬ ਦੇ ਅੰਡਰ ਆਉਂਦੀਆਂ ਨੇ, ਚਾਹੇ ਜਰਨਲ ਨੇ, ਚਾਹੇ ਕੰਟਰੈਕਚੁਅਲ ਨੇ, ਜਾਂ ਫਿਰ ਪਰਮਾਨੈਂਟ ਨੇ, ਰੈਗੂਲਰ ਨੇ। ਸੋ ਫਰੈਂਡ, ਦਿਸ ਵਾਜ਼ ਆਲ ਅਬਾਊਟ ਟੂਡੇਜ਼ ਵੀਡੀਓ। ਜੇਕਰ ਤੁਹਾਨੂੰ ਕੁਝ ਨਹੀਂ ਪਤਾ ਲੱਗਾ, ਯੂ ਕੈਨ ਆਸਕ ਮੀ ਇਨ ਦਾ ਕਮੈਂਟ ਬਾਕਸ। ਦਿਸ ਵਾਜ਼ ਆਲ ਅਬਾਊਟ ਜਿਹੜਾ ਮੇਨ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਵਾ। ਤੁਹਾਨੂੰ ਆਨਲਾਈਨ ਅਪਲਾਈ ਕਰਨਾ ਪੈਣਾ, ਉਹਨਾਂ ਦੇ ਲਿੰਕ ਵੀ ਇਸ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦਿੱਤੇ, ਦੈਟ ਇਜ਼ www.earnmoneyjob.com। ਉੱਥੇ ਕਲਿੱਕ ਕਰ ਸਕਦੇ ਹੋ। ਨਾਲ ਦੇ ਨਾਲ ਤੁਹਾਨੂੰ ਇਸ ਵੈਕੈਂਸੀ ਬਾਰੇ ਪ੍ਰੋਪਰ ਪਤਾ ਲੱਗੇਗਾ, ਤੁਸੀਂ ਆਨਲਾਈਨ ਫਾਰਮ ਫਿਲ ਕਰ ਸਕਦੇ ਹੋ, ਤੁਹਾਨੂੰ ਸਟੱਡੀ ਮਟੀਰੀਅਲ ਮਿਲ ਜਾਏਗਾ। ਨਾਲ ਦੀ ਨਾਲ ਹੀ ਤੁਹਾਨੂੰ ਜਿਹੜਾ ਵਾ ਫਰਦਰ ਵੀ ਤੁਹਾਨੂੰ ਜੇਕਰ ਨੈਕਸਟ ਵੀ ਜਿਹੜੀਆਂ ਵੈਕੈਂਸੀਜ਼ ਆਉਂਦੀਆਂ ਉਹਦੇ ਉੱਪਰ ਤੁਸੀਂ ਦੇਖ ਸਕਦੇ ਹੋ। ਸੋ ਦਿਸ ਵਾਜ਼ ਆਲ ਅਬਾਊਟ ਟੂਡੇਜ਼ ਵੀਡੀਓ। ਹੋਪ ਯੂ ਹੈਵ ਲਾਈਕ ਦਿਸ ਵੀਡੀਓ। ਇਨ ਕੇਸ ਆਫ ਐਨੀ ਕੁਐਰੀ ਯੂ ਕੈਨ ਆਸਕ ਅਸ ਇਨ ਦਾ ਕਮੈਂਟ ਬਾਕਸ। ਥੈਂਕ ਯੂ ਐਂਡ stay tuned with your Reet Kaur on your favorite YouTube channel Earn Money Job for further updates related to government job in Punjab. Till then, take care. Bye bye.